ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਫਿਰ ਇਹ ਲੱਗੇ ਸੀ ਸਪਰੇ ਕਰਨ ਆਲੂਆਂ 'ਤੇ ਅੱਜ, ਅਤੇ ਦਿਨ ਮਾੜਾ ਜਿਹਾ ਖੁੱਲ੍ਹਿਆ ਨਹੀਂ ਕਹਿ ਸਕਦੇ ਹਜੇ, ਹੈ ਤਾਂ ਛਾਂ ਜੀ ਹੋਈ ਆ, ਬੱਦਲ ਜਿਹਾ ਵਾ, ਜੇ ਧੁੱਪ ਨਿਕਲੀ ਨਹੀਂ, ਪਰ ਅੱਜ ਧੁੰਦ ਵੈਸੇ ਨਾ ਵੀ ਕਹਿ ਸਕਦੇ ਆਪਾਂ, ਅਤੇ ਦੂਰ ਦੀਂਦੀ ਆ, ਨੇੜੇ ਤਾਂ ਹੈ ਨਹੀਂ। ਅਤੇ ਸਪਰੇ ਆਲੂਆਂ 'ਤੇ ਆਪਣੀ ਹੈਗੀ ਆ ਇਹ ਲਾਸਟ ਵਾਲੀ, ਅਤੇ ਇਹ 'ਚ ਆਪਾਂ ਪਾਉਣੀ ਆ ਸਾਇਜ਼ ਤੋਂ ਇੱਕ ਐਡਰਨ, ਅਤੇ ਇਹ ਹੈਗੀ ਸਾਇਜ਼ ਤੋਂ, ਅਤੇ ਅਖਦੀਰ ਹੈਗੀ ਆ ਆਪਣੀ ਤੇਲੇ ਤੋਂ, ਨਾਲ ਪਾਉਣੀ ਆ ਆਪਾਂ ਵਲਾਈਟ ਤੋਂ ਐਕਰੋਬਾਟ, ਅਤੇ ਨਾਲ ਇੰਡੋਫਿਲ ਦੀ ਹੈਗੀ ਆ M45, ਅਤੇ ਇਹ ਜਾਣੀ 3-4 ਦਵਾਈਆਂ ਦਾ ਮੇਲ, ਅਤੇ ਨਾਲ ਇਹਨਾਂ ਨੂੰ ਇੱਕ ਕਰਨ ਲਈ ਪਾਵਾਂਗੇ ਸਟਿੱਕਰ, ਅਤੇ ਬਾਕੀ ਇਦੂ ਬਾਅਦ ਲੋੜ ਨਹੀਂ ਪੈਣੀ, ਕਿਉਂਕਿ ਟਾਈਮ ਖਿੱਚਵਾਂ ਹੀ ਆਲੂਆਂ ਦਾ ਇਸ ਟਾਈਮ। 70 ਦਿਨ ਦੇ ਆਪਣੇ ਹੋ ਗਏ ਆਲੂ ਇਹ, ਅਤੇ ਠੀਕ ਆ ਇਹਨਾਂ ਦਾ ਰੁਝਾਨ, ਅਤੇ ਸਾਇਜ਼ ਸੂਜ਼ ਵੀ ਠੀਕ ਆ ਉਸ ਹਿਸਾਬ ਨਾਲ, ਅਤੇ ਪੱਟ ਕੇ ਦੇਖਦੇ ਹਾਂ ਕਿੰਨਾ ਕੁ ਬਣਿਆ ਸਾਇਜ਼। ਅਤੇ ਬਾਕੀ ਇਦੂ ਬਾਅਦ ਸਪਰੇ ਤਾਂ ਇਹ 'ਤੇ ਕੋਈ ਹੋਣੀ ਨਹੀਂ ਆਪਣੀ, ਹੁਣ ਜਾਣੀ 3 ਸਪਰੇਆਂ ਨਾਲ ਆਪਣਾ ਆਲੂ ਪਾਰ ਹੋ ਗਿਆ। ਪਹਿਲਾਂ ਸਕੀਮ ਸੀ 4 ਦੀ, ਅਤੇ ਉਹੀ ਜਿਹੜੀ ਆਪਾਂ ਐਡਰਨ ਅਲੱਗ ਤੋਂ ਕਰਨੀ ਸੀ, ਲੀਓਸੈਨ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਵੇਲਾਂ ਰੋਕਣ ਤੋਂ, ਅਤੇ ਉਹ ਆਪਾਂ ਪਾਈ ਨਹੀਂ ਇਸ ਵਾਰ, ਅਤੇ ਇਕੱਲੀ ਐਡਰਨ ਪਾਈ ਆ ਸਾਇਜ਼ ਵਾਲੀ, ਅਤੇ ਬਾਕੀ ਠੀਕ ਆ ਉਸ ਹਿਸਾਬ ਨਾਲ ਰੁਝਾਨ ਆਲੂਆਂ ਦਾ ਵਧੀਆ ਇਸ ਸਾਲ। ਅਤੇ ਬਾਕੀ ਹੁਣ ਦੇਖਾਂਗੇ ਪੱਟਣ ਵੇਲੇ ਕੀ ਤਿਆਰ ਹੁੰਦਾ ਵਾ, ਅਤੇ ਆਪਦੇ ਵੱਲੋਂ ਤਾਂ ਕੋਸ਼ਿਸ਼ ਪੂਰੀ ਹੁੰਦੀ ਆ ਵੀ ਠੀਕ ਰਹੇ ਸਾਰਾ ਕੁਛ, ਅਤੇ ਬਾਕੀ ਟਾਈਮ ਇਹਦਾ ਨਿਕਲ ਗਿਆ। ਅਤੇ ਬਾਕੀ ਲਾਈਟ ਆਉਣ ਵਾਲੀ ਆ ਬਾਹਰਲੇ ਖੇਤ, 4 ਦਿਨ ਤਾਂ ਨਿਕਲ ਗਏ ਬਾਰੀ ਦੇ ਇੱਦਾਂ ਹੀ ਧੁੰਦਾਂ 'ਚ, ਅਤੇ ਲਾਈਨ ਉਹ ਥੋੜ੍ਹੀ ਜਿਹੀ ਲੰਮੀ ਆ ਅਤੇ ਉਹ ਕੱਟ ਕਰ ਜਾਂਦੀ ਆ, ਅਤੇ ਬਾਕੀ ਦੇਖਦੇ ਅੱਜ ਦਿੰਦੇ ਆ ਲਾਈਟ ਜਾਂ ਨਹੀਂ, ਕਿਉਂਕਿ ਅੱਧਾ ਕੁ ਪਾਣੀ ਲੱਗ ਗਿਆ ਸੀ ਕਣਕ ਨੂੰ, ਅਤੇ ਅੱਧੀ ਕੁ ਰਹਿੰਦੀ ਆ ਹਜੇ। ਅਤੇ ਬਾਕੀ ਚਲੋ ਕਣਕ ਨੂੰ ਵੈਸੇ ਚੱਲ ਜਾਂਦਾ, ਕੋਈ ਵਾਲਾ ਨਹੀਂ ਹੁੰਦਾ ਚੱਕਰ, ਅਤੇ ਆਲੂਆਂ ਨੂੰ ਵੀ ਮੈਨੂੰ ਲੱਗਦਾ ਇੱਕ ਪਾਣੀ ਲੱਗੂਗਾ, ਅਤੇ ਇਹ ਤੋਂ ਬਾਅਦ ਫਿਰ ਪੱਟਣ ਵਾਲੀ ਸਕੀਮ 'ਚ ਹੀ ਆ ਜਾਣੇ ਆ ਇਹ, ਅਤੇ ਸਪਰੇ ਦਾ ਕੰਮ ਜਾਣੀ ਹੋ ਗਿਆ ਖਤਮ, ਇਹ ਤੋਂ ਕੋਈ ਸਪਰੇ ਨਹੀਂ ਕਰਨੀ ਆਪਾਂ ਹੁਣ ਇਹ 'ਤੇ। ਬੰਦੇ ਆਪਣੇ ਹੈਗੇ ਆ 4 ਅੱਜ ਸਪਰੇ ਵਾਲੇ, ਅਤੇ ਕੰਮ ਖਿੱਚਤਾ ਇਹਨਾਂ ਨੇ, ਅਤੇ ਬਾਕੀ ਪਾਣੀ ਲੱਗੇ ਨੂੰ ਹੋ ਗਿਆ 7-8 ਦਿਨ, 7-8 ਦਿਨ ਹੋ ਗਏ ਆ, ਅਤੇ ਪਾਣੀ ਲਾਇਆ ਸੀ ਪਤਲਾ ਜਿਹਾ ਹੀ, ਮਤਲਬ ਜਿਵੇਂ ਆਪਾਂ ਕਹਿ ਲਈਏ ਵੀ ਖਾਲੀਆਂ 'ਚ ਪਹੁੰਚਣ ਸਾਰ ਹੀ, ਜਿਵੇਂ ਆਪਾਂ ਕਹਿ ਦਈਏ ਵੀ ਬੰਦ ਕਰ ਦਈਏ, ਅਤੇ ਬਾਕੀ ਚਲੋ ਆਪੋ ਆਪਣਾ ਹੁੰਦਾ ਤਜਰਬਾ ਪਾਣੀ ਦਾ, ਅਤੇ ਬਾਕੀ ਠੀਕ ਆ ਆਲੂ ਉਸ ਹਿਸਾਬ ਨਾਲ, ਬੇਲਾਂ ਬੁੱਲਾਂ ਦੇਖ ਸਕਦੇ ਹਾਂ ਪੂਰੀਆਂ ਗੋਡਾ। ਅਤੇ ਇਸ ਤੋਂ ਬਾਅਦ ਫਿਰ ਇਹ ਕਾਲੀਆਂ ਜਿਹੀਆਂ ਹੋਣ ਲੱਗ ਜਾਂਦੀਆਂ ਜੇ ਵਾਇਰਸ ਆ ਜਾਵੇ, ਪਰ ਹਜੇ ਤਾਂ ਠੀਕ ਆ ਆਪਾਂ ਕਹਿ ਸਕਦੇ ਹਾਂ ਵੀ ਕੋਈ ਹੈ ਨਹੀਂ ਗੀ ਪ੍ਰੋਬਲਮ ਦੇ ਸਕਦੇ ਹਾਂ ਪੱਤਿਆਂ 'ਚ। ਅਤੇ 70 ਦਿਨ ਦੇ ਆਲੂ ਆਪਣੇ ਇਸ ਟਾਈਮ, ਅਤੇ ਹਵਾ ਚੱਲਦੀ ਹੈ ਥੋੜ੍ਹੀ ਥੋੜ੍ਹੀ, ਬਾਕੀ 4 ਬੰਦਿਆਂ ਨਾਲ ਕੰਮ ਖਿੱਚਿਆ ਵੀ ਜਾਂਦਾ, ਅਤੇ ਫ੍ਰੀ ਵਾਂਗੂ ਸੀਗੇ ਅੱਜ, ਅਤੇ ਨੰਬਰ ਆਪਣਾ ਕਈ ਦਿਨਾਂ ਦਾ ਲੱਗਿਆ ਸੀ, ਪਰ ਯਾਦ ਇਹਨਾਂ ਨੂੰ ਅੱਜ ਕੀਤਾ, ਅਤੇ ਨਾਲ ਹੀ ਫਿਰ ਆ ਗਏ ਢੋਲੀਆਂ ਲੈ ਕੇ, ਅਤੇ ਆਲੂ ਦੇਖਦੇ ਹਾਂ ਪੱਟ ਕੇ, ਅਤੇ ਵੱਟਾਂ ਹਜੇ ਗਿੱਲੀਆਂ ਥੋੜ੍ਹੀਆਂ ਜਿਹੀਆਂ, ਅਤੇ ਵਿੱਚ ਦੇਖਦੇ ਹਾਂ ਵੜ ਕੇ, ਕਿਉਂਕਿ ਖਾਲ ਵੀ ਗਿੱਲਾ ਵਾ, ਅਤੇ ਬਾਕੀ ਦੇਖਦੇ ਹਾਂ ਆਲੂ ਕੱਢ ਕੇ ਕੋਈ ਕਿਵੇਂ ਆ ਮਾਹੌਲ ਆਲੂਆਂ ਦਾ, ਦੇਖਦੇ ਆਲੂ ਪੱਟ ਕੇ ਕਿੰਨਾ ਕੁ ਬਣੇ ਆ, ਕਿੰਨੇ ਕੁ ਦਾਣੇ ਆ, ਕਿਉਂਕਿ ਬੇਲ ਦੇ ਸਿਰ 'ਤੇ ਹੁੰਦਾ ਵਾ ਵੀ ਕਿੰਨੇ ਕੁ ਆਲੂ ਹੈਗੇ ਆ ਇਹ 'ਚ। ਬਰੀਕ ਮੋਟੇ ਦਾ ਨਹੀਂ ਹਜੇ ਆਪਾਂ ਜ਼ਿਆਦਾ ਕਰ ਸਕਦੇ, ਕਿਉਂਕਿ ਕੋਈ ਆਲੂ ਬਾਅਦ 'ਚ ਮਾੜਾ ਮੋਟਾ ਹਰਾ ਹੁੰਦਾ, ਕੋਈ ਪਹਿਲਾਂ, ਅਤੇ ਉਹਦਾ ਚੱਕਰ ਪੈ ਜਾਂਦਾ ਹੁੰਦਾ। ਇਹ ਆਪਣਾ ਇੱਕ ਆਲੂ ਸੀਗਾ, ਸਾਇਜ਼ ਦੇਖ ਸਕਦੇ ਹਾਂ ਆਲੂ ਦਾ, ਗੋਲੀ ਕਹਿ ਸਕਦੇ ਆਪਾਂ ਇਹਨੂੰ, ਅਤੇ ਕਿੰਨੀਆਂ ਕੁ ਅੱਖਾਂ ਸੀਗੀਆਂ ਇਹਦੇ, ਤਿੰਨ ਵੇਲਾਂ ਨਿਕਲੀਆਂ ਹੋਈਆਂ ਇਹ 'ਚੋਂ। ਥੱਲੇ ਦੇਖਦੇ ਹੈਗਾ ਕੋਈ ਹੋਰ ਆਲੂ ਕਿ ਨਹੀਂ, ਇੰਨੇ ਕੀ ਆ ਜਾਣੀ ਇਹ ਗੋਲੀ ਨੂੰ ਆਪਾਂ ਦੇਖ ਸਕਦੇ ਹਾਂ ਕੀ ਆ ਸਾਇਜ਼ ਇਹਦਾ। ਦੋ ਆਲੂ ਆ ਛੋਟੇ ਆ, ਜਾਣੀ ਆਹ ਵੀ ਗੋਲੀ ਬਣ ਜਾਣੀ ਹੈ ਹਜੇ ਇਹਦੇ ਪਏ ਆ, ਦੈਨ 8-9 ਦਾਣੇ ਹੈਗੇ ਆ, ਅਤੇ ਆਹ ਜਾਣੀ ਸਾਰਾ ਰਾਸ਼ਨ 'ਚ ਹੀ ਆ ਗਿਆ ਜਿਵੇਂ ਆਪਾਂ ਇੱਕ ਕਹਿ ਲਈਏ, ਅਤੇ ਆਹ ਦਾਣਾ ਜਾਣੀ ਮੋਟਾ ਇਹਦੇ ਨਾਲੋਂ ਜਿਹੜਾ ਆਪਾਂ ਪੱਟਿਆ ਵਾ, ਅਤੇ ਥੋੜ੍ਹਾ ਜਿਹਾ ਇਹਦੇ ਨਾਲ ਛੋਟਾ ਸੀ ਸਾਇਜ਼, ਅਤੇ ਇੰਨੇ ਆਲੂ ਇਹਨੂੰ ਲੱਗੇ ਆ, ਠੀਕ ਆ ਉਸ ਹਿਸਾਬ ਨਾਲ, ਹਜੇ ਦਿਨ ਪਏ ਵੀ ਇਹਦੇ ਅਤੇ ਬਣ ਜੂਗਾ ਆਲੂ ਤਕਰੀਬਨ, ਬਾਕੀ ਬੇਲਾਂ ਦੇ ਸਿਰ 'ਤੇ ਹੁੰਦਾ ਆਲੂ ਤਕਰੀਬਨ,
तो बेलना जो ठीक आ फिर कोई चक्कर नहीं। तो बाकी आलू नूं बड़ा टैंपरेचर ना हाई चाहिए ना लो चाहिए, जिवें आपां 15 to 20 टैंपरेचर कह लीए भी इत्थे आलू तकरीबन आम एवरेज ही जिहड़ी आपां मौसम दी मानदे आ टैंपरेचर दी भी उह ठीक रहिंदे आ इत्थे इक। तो बाकी ज़्यादा अपने ज़्यादा लो हो जाता मौसम ज हाई हो जाता, पर इस बार तो ज़्यादा लो होया ही नहीं गा, गर्मी ची चल दिया दिन हजे। तो हुण फिर सूरज जी दिखाई देती है माड़ी जी, लो जी आ गई लाइट, तो यानी 5 दिन आई है जी सुबह वाली बारिश से सारी वो करती खत्म। तो बाकी आलू ये भी ठीक आ, ये तो कर दें स्प्रे फिर हूँ। तो ये आ गई कणक अपनी 222, तो 303 पानी चलता इस टाइम। तो आलू ठीक है भी वैसे इको जी है क्योंकि बीज तो इको ही सी है। तो बाकी चलो लग गया सी पानी इनू भी, तो उदर मीह जहा सी पर जक्का दक्का करद ने पानी ला लिया, आलू उन्होंने वधिया रह गए मतलब क्योंकि मीह उन्ना है नहीं सीगा जिन्ना डराउंदा जहा सीगा। तो बाकी आ कणक का मूँह हो गया हुण मिट्टी का चिट्टा पूरा। तो बाकी रेह नूं 2 लग गए सी अपने गट्टू, तो दुआ यूरिया हुण इनू पैना नहीं कणक नूं बिलकुल ही, ना ही खाड़े ना इत्थे पिंड, तो 2 ही गट्टू लाने होंगे आप इनू। तो मैगनीज की करा स्परे हूँ कि बाता है तो क्योंकि अद्धा क पानी जहा लग गया सी, नहीं तो पहला करा देनी सी तो फिर लाइट बच्च कर गई खराब 4-5 दिन, नहीं तो हूँ समय की बत होने वाली होनी सी। यह तो एक मैगनीज पहले आप करती सी, तो दूंगा यदा भी कम फिर सिरे ही चले जाना पानी का ही रह जाना ज़्यादातर, तो लास्ट वाली स्परे होगी फिर वो तेले वाली कणक। तो यह आ गई 303 नक्के तो परे ठीक है यदा भी रुझान कणक का। बाकी ये 2 बी अपने इतने पिंड तो खाड़े तो 187 हुई है सारी। बाकी कणक पहला लगती सी बेली जी देख जिमें आ सियाड़ बाद निकलिया विचाले लाइना जी देख दी जानी तो हूँ तो रल गई तकरीबन, तो जिमें आ सिरिया सी इधर देख सकते हैं देखने पहले बैली जी लगती सी, तो बीजी हुई अपनी मशीन ना 13-pore ना। तो बाकी आ खंडी जी हुण तां दब जे गई है, तो पहला तो काफ़ी सी बटा तो पिछले साल आलू सीगे इच ते स्प्रे नहीं हुई सी कखां वाली ते तां करके चक्कर पिया थोड़ा जिहा, बाकी तो ठीक आ तकरीबन। यह खंडी जी ज़्यादा सी आह तो हुण तां बह गई है सारी थले 240 मारती सी, आपां कोई खास नहीं इहनूं कीता कोई हल जाणा जे वाला कम्म, तो आ विच विच लगती सी पहला जिवें डब्बे जे हुंदे आ, तो पर हुण कणक पाट गई है पूरी। तो यह हैगी आ 303, तो बाकी खाड़े तां कणक इक्को जी सीगी उत्थे गिल बहुत सीगी, तो इह च पहला डॉट जिहा सीगा तो पर वधिया रह गई उस हिसाब नाल। तो बाकी स्परे वाले भी पहुँच गए मगर ही, पहला दूजे खेत करते स्परे, तो बाकी करनगे स्परे अज दिन ठीक आ उस हिसाब ना वधिया, समय के पत्ते हूँ सुके ही आ आलूआं दे, ते वैसे मौसम ठारी जाले ही है, निग नहीं होया क्योंकि सूरज का दिखाई दिता ही माड़ा जहा पर वो सेक जहा नहीं आया, तो हुण फिर बदलों च हो गया। ये कंपनी तो मंगाए ला दिया तुम आ कवर वाटर प्रूफ है कंपनी का माल है ना भी इको कंपनी के बंदे ना चारे गवाच ता नहीं बाले जगदा भी है धुंद च नहीं मैं शायद धुंद च जगदा भी हो गया ना एक दूजे भी दूर नेड़े हो गए गां बुला लेंदी।
बाकी ठंड च इदा कपड़े गिले जे होए रहिंदे आ ते फिर कवर पाउणे भी जरूरी आ उपर ते बाकी जदों बंदा कम करदा फिर राह जो जे लभ ही लैंदा विचों ठंड तो बचण वाले ते बाकी कम तां आपां नूं करना ही पैणा। बाकी चार बंदे ना निबड़दा भी काफ़ी आ ते गए ते आए ते कम किला जिहा नेड़े चला जांदा ते बाकी छे ढोलियां दे हिसाब नाल आपां पा रहे हां दवाई इह किले दीआं छे ढोलियां। वैसे मौसम अज ठीक है मेरे हिसाब नाल भी अगे नूं ठीक है जिवें धुंद च भी करनी पैंदी है जदों टाइम आ जांदा स्प्रे दा ते पर सूरज दिखाई जिहा दिंदा विच विच हट जांदा बदलवाई जी करके पर आलूआं दे पत्ते ठीक आ सुके होण दे कारण चल जाणा कम अपना मिणती गिणती लगे हुए कारण के ना क्योंकि लड़ चढ़ना जरूरी आ दवाई दे एक दूजे उपर महंगियां स्प्रेयां ते फिर थोड़ा हिसाब किताब रखना जरूरी है इहदा। बाकी जिहड़ी सैज वाली आ ना इह बाले बंदे पुछदे रहिंदे भी इह किन्ने क टाइम ते करनी चाहीदी आ सही है इहदा जानी घट तो घट जानी 20 दिन जरूरी आ जानी 25 तो 30 दिन भी कर सकदे आपां ते जानी घट तो घट 20 दिन बेलां वढ़न तो पहलां स्प्रे सैज वाली आ कोई भी उह हो जानी चाहीदी आ ते उदों बाद फिर नहीं असर नहीं करदियां दवाइयां क्योंकि जदों नूं असर करना तो उदों नूं आपां बेलां बूलां वढ़ दिंदे आ ते तां करके जानी घट तो घट 20 दिन पहलां स्प्रे आपणी जरूरी आ सैज वाली ਇਹਨੇ 25 ਦਿਨ ਵੀ ਆਪਾਂ ਲੈ ਸਕਦੇ ਹਾਂ ਉਨਾ ਹੀ ਵਧੀਆ ਵਾ ਅਤੇ ਬਾਕੀ ਚਲੋ ਆਪੋ ਆਪਣਾ ਹਿਸਾਬ ਕਿਤਾਬ ਆ ਚੱਲੀ ਜਾਂਦਾ ਕੰਮ ਹਰ ਇੱਕ ਦਾ ਅਤੇ ਜਾਣੀ ਆਮ ਜਿਵੇਂ ਆਪਾਂ ਕੰਪਨੀ ਦੇ ਹਿਸਾਬ ਨਾਲ ਕਹਿ ਦਿੰਦੇ ਹਾਂ ਵੀ ਇੰਨੇ ਕੁ ਦਿਨ ਦਵਾਈ ਲੈਂਦੀ ਆ ਫਿਰ ਲੈਣ ਨੂੰ ਅਤੇ ਆਹ ਲਾਸਟ ਵਾਲੀ ਢੋਲੀਆਂ ਰਹਿ ਗਈਆਂ ਇੱਧਰਲੀਆਂ ਅਤੇ ਫਿਰ ਜਾਣਗੇ ਉੱਧਰਲੇ ਖੇਤ ਆਪਣੇ 2.5 ਕਿੱਲੇ ਰਹਿ ਗਏ ਆ ਆਲੂਆਂ ਦੇ ਅਤੇ ਉਹ 'ਚ ਜਾਣਗੇ ਫਿਰ ਲਓ ਵੀ ਧੁੱਪ ਨਿਕਲਿਆ ਹੀ ਆ ਪੂਰੀ ਅਤੇ ਕਰਤਾ ਨਿੱਘ ਅਤੇ ਸਪਰੇਅ ਵੀ ਆਪਣੀ ਬਸ ਇੱਕ ਦੋ ਢੋਲੀਆਂ ਰਹਿ ਗਈਆਂ ਇਹਨਾਂ ਦੀਆਂ ਬਾਕੀ ਖਾਲ ਥੋੜ੍ਹਾ ਜਿਹਾ ਭਰਦਾ ਇਹ ਅਤੇ ਕਿਆਰਾ ਸਿਰੇ ਵਾਲਾ ਇਹ ਕਣਕ ਦਾ ਅਤੇ ਬਾਕੀ ਆ ਕਣਕ ਜੀ ਵਿੱਚ ਇਹਦੇ ਹੋਈ ਹੋਈ ਆ ਆਪਣੇ ਖਾਲ 'ਚ ਮਾੜੀ ਮੋਟੀ ਜਿਹੜਾ ਸਿਆੜ ਜਿਹਾ ਰਹਿ ਜਾਂਦਾ ਹੁੰਦਾ ਅਤੇ ਇਹਦੇ ਕਰਕੇ ਪਾਣੀ ਥੋੜ੍ਹਾ ਜਿਹਾ ਚੜ੍ਹਦਾ ਹੁਣ ਇਹਨੂੰ ਬਣਾਵਾਂਗੇ ਫਿਰ ਆਹ ਪਾਣੀ ਲੱਗੇ ਤੋਂ ਬਾਅਦ ਅਤੇ ਥੋੜ੍ਹੀ ਡਿਊਟੀ ਦੇਣੀ ਪੈਣੀ ਆ ਖਾਲ 'ਤੇ ਅਤੇ ਚੱਲਣਾ ਪੂਰਾ ਪੂਰਾ ਵਾ ਅਤੇ ਕਰਦੇ ਹਾਂ ਵੀਡੀਓ ਬੰਦ ਫਿਰ ਅੱਜ ਦੀ ਵੀਡੀਓ ਕਿੱਦਾਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਅਤੇ ਬੈੱਲ ਆਈਕਨ ਵਾਲਾ ਬਟਨ ਦੱਬਣਾ ਨਹੀਂ ਭੁੱਲਣਾ ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ ਓਕੇ ਧੰਨਵਾਦ ਸਾਰਿਆਂ ਦਾ ਮਿਲਦੇ ਨਵੀਂ ਵੀਡੀਓ ਲੈ ਕੇ।